ਸੁਰੇਸ਼ ਨਾਇਕ ਜੀ ਦੇ ਨਾਲ ਗੱਲਬਾਤ ਕੀਤੀ ਸੀ ਕਿ ਸਾਡੇ ਸਮਾਜ ਦੇ ਵਿੱਚ, ਸਾਡੀ ਜ਼ਿੰਦਗੀ ਦੇ ਵਿੱਚ ਸਟ੍ਰੈਸ ਬਹੁਤ ਜ਼ਿਆਦਾ ਵੱਧ ਗਿਆ। ਇਸ ਤਣਾਓ ਦੇ ਕਾਰਨ ਬਹੁਤ ਸਾਰੇ ਲੋਕ ਇੱਥੋਂ ਤੱਕ ਖੁਦਕੁਸ਼ੀਆਂ ਤੱਕ ਕਰ ਲੈਂਦੇ ਨੇ, ਅਤੇ ਇਹ ਸਟ੍ਰੈਸ ਇਸ ਗੱਲ ਕਰਕੇ ਜ਼ਿਆਦਾ ਵੱਧ ਰਿਹਾ ਹੈ ਕਿਉਂਕਿ ਸਾਡੀ ਜੀਵਨ ਸ਼ੈਲੀ ਕੁਛ ਇਸ ਤਰ੍ਹਾਂ ਦੀ ਬਣ ਚੁੱਕੀ ਹੈ। ਇਸ ਸੰਬੰਧ ਵਿੱਚ ਅੱਜ ਆਪਾਂ ਖਾਸ ਤੌਰ 'ਤੇ ਇਹ ਗੱਲ ਜਾਣਨ ਦੀ ਕੋਸ਼ਿਸ਼ ਕਰਾਂਗੇ ਕਿ ਜੇਕਰ ਅਸੀਂ ਸਟ੍ਰੈਸ ਫ੍ਰੀ ਰਹਿਣਾ ਤਾਂ ਉਹਦੇ ਵਿੱਚ ਧਿਆਨ ਦੀ ਬਹੁਤ ਮਹੱਤਤਾ ਹੈ। ਨਾਇਕ ਜੀ, ਤੁਹਾਡਾ ਸਵਾਗਤ ਹੈ। ਧੰਨਵਾਦ ਜੀ। ਨਾਇਕ ਜੀ, ਪਹਿਲਾਂ ਇਹ ਦੱਸੋ ਕਿ ਜਿਹੜਾ ਸਟ੍ਰੈਸ ਫ੍ਰੀ ਅਸੀਂ ਰਹਿਣਾ ਹੈ, ਯਾਨੀ ਕਿ ਚਿੰਤਾ ਮੁਕਤ ਰਹਿਣਾ ਹੈ, ਤਣਾਅ ਮੁਕਤ ਰਹਿਣਾ ਹੈ, ਤਾਂ ਉਹਦੇ ਵਿੱਚ ਧਿਆਨ ਦਾ ਕੀ ਮਹੱਤਵ ਹੈ? ਤਣਾਅ ਅਤੇ ਧਿਆਨ ਦੋਨੋਂ ਇੱਕ ਥਾਂ ਨਹੀਂ ਰਹਿ ਸਕਦੇ। ਸੁਚੇਤਤਾ, ਜਾਗਰੂਕਤਾ ਅਤੇ ਫਿਕਰ ਇਕੱਠੇ ਨਹੀਂ ਰਹਿ ਸਕਦੇ। ਸੋ ਇਸ ਜੀ ਕਰਕੇ ਧਿਆਨ ਜਿਹੜਾ ਹੈ ਉਹ ਤਣਾਅ ਮੁਕਤੀ ਦਾ ਸਭ ਤੋਂ ਕਾਰਗਰ ਉਪਾਅ ਸਿੱਧ ਹੋ ਸਕਦਾ ਹੈ, ਬਸ਼ਰਤੇ ਕਿ ਸਾਨੂੰ ਧਿਆਨ ਹੈ ਕਿ ਔਰ ਧਿਆਨ ਕਿਵੇਂ ਲਾਉਣਾ ਹੈ ਔਰ ਧਿਆਨ ਕਿਸ ਵਿਧੀ ਨਾਲ ਲਾਉਣਾ ਹੈ ਇਹਦਾ ਪਤਾ ਹੋਣਾ ਚਾਹੀਦਾ ਹੈ। ਪਹਿਲਾਂ ਨਾਇਕ ਜੀ ਇਹ ਦੱਸੋ ਕਿ ਧਿਆਨ ਕੀ ਹੁੰਦਾ ਹੈ? ਅਸਲ ਦੇ ਵਿੱਚ ਜਿਹੜਾ ਸਟ੍ਰੈਸ ਫ੍ਰੀ ਰਹਿਣ ਦਾ ਤੁਸੀਂ ਟੂਲ ਦੱਸ ਰਹੇ ਹੋ, ਜਿਹੜਾ ਤਰੀਕਾ ਦੱਸ ਰਹੇ ਹੋ, ਵੀ ਉਹ ਧਿਆਨ ਹੁੰਦਾ ਕੀ ਚੀਜ਼ ਹੈ? ਇੱਕ ਲੈਟਿਨ ਵਰਡ ਹੈ ਮੈਡੀਟੇਸ਼ੀਓ, ਜਿਹਦਾ ਮਤਲਬ ਹੈ ਅਵੇਅਰਨੈਸ ਹੈ, ਕੋਈ ਪ੍ਰੈਕਟਿਸ ਕਰਨਾ ਕਿਸੇ ਅਜਿਹੀ ਟੈਕਨੀਕ ਦਾ, ਮਾਈਂਡਫੁਲਨੈਸ ਦਾ, ਜਿਹਦੇ ਵਿੱਚ ਅਸੀਂ ਕਿਸੇ ਵਿਚਾਰ ਤੇ, ਕਿਸੇ ਵਸਤੂ ਤੇ ਜਾਂ ਕਿਸੇ ਗਤੀਵਿਧੀ ਤੇ ਆਪਣੇ ਮਨ ਨੂੰ, ਆਪਣੇ ਧਿਆਨ ਨੂੰ ਇਕਾਗਰ ਕਰਦੇ ਹਾਂ ਤੇ ਫਿਰ ਉਹੀ ਇਕਾਗਰਤਾ ਹੌਲੀ ਹੌਲੀ ਛੱਡ ਕੇ ਅਸੀਂ ਬਿਨਾਂ ਇਕਾਗਰ ਤੇ ਸਹਿਜ ਵਿੱਚ ਆ ਜਾਂਦੇ ਹਾਂ, ਉਹ ਧਿਆਨ ਹੈ। ਦੇਖੋ ਅਸੀਂ ਬਚਪਨ ਤੋਂ ਲੈ ਕੇ ਹੁਣ ਤੱਕ ਸੁਣਦੇ ਆਏ, ਕੋਈ ਵੀ ਕੰਮ ਕਰਦੇ ਹਾਂ ਤਾਂ ਸਾਨੂੰ ਸਾਡੇ ਵੱਡੇ ਆਖਦੇ ਰਹੇ ਕਿ ਧਿਆਨ ਨਾਲ ਕਰੋ। ਅਸੀਂ ਡਰਾਈਵਿੰਗ ਕਰਦੇ ਹਾਂ ਉਸ ਸਮੇਂ ਸਿਰਫ ਸਾਡਾ ਧਿਆਨ ਹੀ ਹੁੰਦਾ ਹੈ ਜੋ ਸਾਨੂੰ ਇੱਕ ਸੁਰੱਖਿਅਤ ਢੰਗ ਨਾਲ ਸਾਡੇ ਮੰਜ਼ਿਲ ਤੱਕ ਪਹੁੰਚਾਉਂਦਾ ਹੈ। ਇਸੇ ਤਰੀਕੇ ਨਾਲ ਧਿਆਨ ਪੜਿਆ ਹੋਇਆ ਸਾਨੂੰ ਯਾਦ ਰਹਿੰਦਾ ਹੈ, ਧਿਆਨ ਨਾਲ ਕੀਤੇ ਹੋਏ ਕੰਮ ਦੇ ਜਿਹੜੇ ਸਿੱਟੇ ਨਿਕਲਦੇ ਹਨ ਉਹ ਵੀ ਬਹੁਤ ਵਧੀਆ ਕਾਮਯਾਬੀ ਵੱਲ ਸਾਨੂੰ ਲਿਜਾਂਦੇ ਹਨ। ਸੋ ਇਹ ਧਿਆਨ ਹੈ ਨਹੀਂ, ਜੇਕਰ ਮੈਂ ਇਹ ਕਹਾਂ ਮਨੁੱਖ ਦੀ ਹੋਂਦ ਸਿਰਫ ਧਿਆਨ ਹੀ ਹੈ, ਹੋਰ ਕੁਝ ਨਹੀਂ, ਬਾਕੀ ਤਾਂ ਐਡਿਡ ਸੋਫਟਵੇਅਰ ਹੈ। ਜਿਸ ਤਰ੍ਹਾਂ ਕਿ ਤੁਸੀਂ ਵੇਖਦੇ ਔਮੈ ਹੈ, ਮਨ ਹੈ, ਬੁੱਧੀ ਹੈ, ਇਸ ਤੋਂ ਇਲਾਵਾ ਹੋਰ ਜਿੰਨੇ ਵੀ ਸਾਡੇ ਮਨ ਦੇ ਵਿੱਚ ਵਿਵੇਕ ਹੈ, ਇਹ ਐਡਿਡ ਸੋਫਟਵੇਅਰ ਹੈ। ਹਾਂ ਅਸੀਂ ਨਿਰੋਧ ਧਿਆਨ ਹੀ, ਹੁਣ ਮੈਂ ਗੱਲ ਕਰ ਰਿਹਾ ਹਾਂ ਤੁਸੀਂ ਸੁਣ ਰਹੇ ਹੋ, ਤਾਂ ਇਹ ਵੀ ਇੱਕ ਧਿਆਨ ਪ੍ਰਕਿਰਿਆ ਚੱਲ ਰਹੀ ਹੈ। ਬੋਲਣ ਵਾਲਾ ਜਿਹੜਾ ਹੈ ਉਹ ਆਪਣੀ ਗੱਲ ਨੂੰ ਧਿਆਨ ਦੇ ਨਾਲ ਆਖਦਾ ਹੈ ਤੇ ਜਿਹੜਾ ਸੁਣਨ ਵਾਲਾ ਹੈ ਉਹ ਵੀ ਧਿਆਨ ਹੀ ਦੇ ਰਿਹਾ ਹੁੰਦਾ ਹੈ। ਧਿਆਨ ਤੋਂ ਬਿਨਾਂ ਦੁਨੀਆਂ ਦੀ ਕੋਈ ਗਤੀਵਿਧੀ ਸੰਭਵ ਹੀ ਨਹੀਂ ਹੈ, ਤਾਂ ਧਿਆਨ ਹੀ ਜੀਵਨ ਹੈ। ਜੇ ਧਿਆਨ ਜੀਵਨ ਹੈ ਤਾਂ ਸਾਡੇ ਇਹ ਆਪਾਂ ਪੁਰਾਤਨ ਸਮੇਂ ਤੋਂ ਲੈ ਕੇ ਇਹੀ ਗੱਲ ਕਹੀ ਜਾਂਦੀ ਰਹੀ ਹੈ ਕਿ ਤੁਸੀਂ ਧਿਆਨ ਲਾਵੋ। ਖਾਸ ਤੌਰ 'ਤੇ ਯੋਗ ਪ੍ਰਕਿਰਿਆ ਵੀ ਧਿਆਨ ਦੇ ਉੱਤੇ ਬਹੁਤ ਮਹੱਤਵ ਦਿੰਦੀ ਹੈ, ਅਤੇ ਇਹ ਜਿਹੜਾ ਧਿਆਨ ਹੈ ਇਹ ਜਦੋਂ ਜੀਵਨ ਦਾ ਬਹੁਤ ਮਹੱਤਵਪੂਰਨ ਅੰਗ ਹੈ। ਅਸੀਂ ਵੈਸੇ ਵੀ ਜ਼ਿੰਦਗੀ ਦੇ ਵਿੱਚ ਬੜੇ ਧਿਆਨ ਨਾਲ ਕੰਮ ਵੀ ਕਰਦੇ ਹਾਂ,
ਤੇ ਇਹਦੇ ਵਿੱਚ ਧਿਆਨ ਲਾਉਣ ਦੀ ਕੀ ਪ੍ਰਕਿਰਿਆ ਕੀ ਹੈ? ਤੁਸੀਂ ਬਹੁਤ ਅੱਛਾ ਸਵਾਲ ਪੁੱਛਿਆ ਹੈ। ਕਈ ਵਾਰ ਐਂ ਹੁੰਦਾ ਹੈ ਕਿ ਬਹੁਤ ਸਾਰੇ ਕੰਮ ਜ਼ਿੰਦਗੀ ਦੇ ਵਿੱਚ ਆਉਂਦੇ ਨੇ, ਹੁਣ ਇੱਕ ਕੰਮ ਹੋਰ ਸਾਨੂੰ ਮਿਲ ਗਿਆ ਕਿ ਲਓ ਧਿਆਨ ਲਾ ਕੇ ਬੈਠੋ। ਅੱਜ ਕੱਲ੍ਹ ਵੈਸੇ ਇਨਸਾਨ ਕੋਲ ਸਮੇਂ ਦੀ ਥੋੜ੍ਹ ਹੈ। ਤਾਂ ਤੁਸੀਂ ਦੇਖੋ, ਜਦੋਂ ਜੀ ਬੱਚਾ ਜਨਮ ਲੈਂਦਾ ਹੈ ਉਹਦੇ ਕੋਲ ਬਾਹਰਲੀ ਦੁਨੀਆ ਦੀ ਕੋਈ ਪਹਿਚਾਣ ਨਹੀਂ ਹੁੰਦੀ। ਉਹ ਆਪਣੇ ਸਰੀਰ ਦੇ ਅੰਗਾਂ, ਆਪਣੇ ਚੁਗਿਰਦੇ, ਆਪਣੇ ਮਾਤਾ ਪਿਤਾ ਜਾਂ ਘਰ ਦੇ ਪਰਿਵਾਰਕ ਮੈਂਬਰਾਂ ਨੂੰ ਹੀ ਪਛਾਣਦਾ ਹੈ। ਸੋ ਉਸ ਸਮੇਂ ਉਹ ਇੱਕ ਬਹੁਤ ਮਾਸੂਮੀਅਤ ਦੀ ਸਥਿਤੀ ਦੇ ਵਿੱਚ ਹੁੰਦਾ ਹੈ। ਉਸ ਸਮੇਂ ਉਹਦਾ ਜਿਹੜਾ ਧਿਆਨ ਹੈ ਵੰਡਿਆ ਹੋਇਆ ਨਹੀਂ ਹੁੰਦਾ। ਜਿਸ ਤਰ੍ਹਾਂ ਹੀ 6 ਸਾਲ ਤੋਂ ਬਾਅਦ ਬੱਚਾ ਵੱਡਾ ਹੁੰਦਾ ਹੈ ਤਾਂ ਉਸਨੂੰ ਆਂਢ ਗੁਆਂਢ, ਸਕੂਲ, ਦੋਸਤਾਂ ਮਿੱਤਰਾਂ, ਰਿਸ਼ਤੇਦਾਰੀ ਦੇ ਵਿੱਚ ਆਪਣਾ ਧਿਆਨ ਖਿਡਾਉਣਾ ਪੈਂਦਾ ਹੈ। ਇਹ ਉਹ ਸਮਾਂ ਹੁੰਦਾ ਹੈ ਜਦੋਂ ਆਪਣੇ ਨਾਂ ਨਾਲ, ਆਪਣੇ ਰੂਪ ਨਾਲ, ਆਪਣੇ ਲਿੰਗ ਨਾਲ, ਯਾਨੀ ਉਹ ਇਸਤਰੀ ਹੈ ਜਾਂ ਪੁਰਸ਼, ਉਹਦੇ ਨਾਲ ਔਰ ਉਸਦੀ ਜਿਹੜੀ ਪਹਿਚਾਣ ਹੈ ਆਪਣੇ ਰੂਪ ਨਾਲ, ਰੰਗ ਨਾਲ ਤੇ ਹੋਰ ਜੋ ਜੋ ਪਛਾਣਾ ਇਨਸਾਨ ਓੜਦਾ ਹੈ ਵੱਡਾ ਹੁੰਦਿਆਂ, ਉਹਦੇ ਨਾਲ ਉਹ ਪਛਾਣ ਕਰਨੀ ਸ਼ੁਰੂ ਕਰ ਦਿੰਦਾ ਹੈ। ਹੋਰ ਵੱਡਾ ਹੁੰਦਾ ਹੈ, ਪੜ੍ਹਦਾ ਹੈ, ਉਹ ਆਪਣੇ ਆਪ ਨੂੰ ਜ਼ਿੰਦਗੀ ਦੇ ਵਿੱਚ ਸਾਬਤ ਕਰਨਾ ਹੈ। ਇਸ ਕਰਕੇ ਉਹਦੀ ਵਿਰਤੀ ਹੈ, ਧਿਆਨ ਦੀ ਜਿਹੜੀ ਵਿਰਤੀ ਹੈ ਅੰਤਰਮੁਖਤਾ ਤੋਂ ਬਾਹਰ ਮੁਖਤਾ ਵੱਲ ਹੁੰਦੀ ਹੈ। ਸੋ ਜੀ ਹਰ ਦਿਨ, ਹਰ ਸਮੇਂ ਇੰਨੇ ਜ਼ਿਆਦਾ ਸੰਕਲਪ, ਇੰਨੇ ਜ਼ਿਆਦਾ ਵਿਚਾਰ ਉਹਦੇ ਮਨ ਦੇ ਵਿੱਚ ਚੱਲਦੇ ਹਨ ਕਿ ਉਹ ਥੱਕ ਜਾਂਦਾ ਹੈ। ਇਨਸਾਨ ਸਰੀਰਕ ਕੰਮ ਕਰਕੇ ਇੰਨਾ ਨਹੀਂ ਥੱਕਦਾ ਜਿੰਨਾ ਕਿ ਉਹ, ਅੱਜ ਕੱਲ੍ਹ ਤੁਸੀਂ ਦੇਖਿਆ ਹੋਵੇਗਾ ਓਵਰ ਥਿੰਕਿੰਗ ਬਾਰੇ ਬਹੁਤ ਗੱਲਾਂ ਹੁੰਦੀਆਂ ਨੇ, ਜਿੰਨਾ ਕਿ ਉਹ ਸੋਚ ਕੇ ਥੱਕਦਾ ਹੈ। ਸੋ ਜਿਹੜੇ ਅਸੀਂ, ਸਾਨੂੰ ਜਿਹੜਾ ਮਨ ਮਿਲਿਆ ਹੈ ਸੋਚਣ ਲਈ ਮਿਲਿਆ ਹੈ, ਇਹਦਾ ਮਤਲਬ ਇਸ ਨਹੀਂ ਕਿ ਅਸੀਂ ਮਨ ਦੀ ਕਾਰਵਾਈ ਬੰਦ ਕਰਨੀ ਹੈ, ਮਨ ਨੂੰ ਸੋਚਣੋਂ ਬੰਦ ਕਰਨਾ ਹੈ, ਨਹੀਂ। ਲੇਕਿਨ ਕਈ ਬਿਨਾਂ ਕਿਸੇ ਜ਼ਰੂਰਤ ਦੇ ਵਿਚਾਰ ਸਾਡੇ ਦਿਮਾਗ ਹੁੰਦੇ ਨੇ, ਖਾਸ ਤੌਰ ਤੇ ਸੌਣ ਲੱਗਿਆਂ ਵਿਚਾਰ ਆਣਗੇ, ਖਾਸ ਤੌਰ ਤੇ ਪੜ੍ਹਨ ਲੱਗਿਆਂ ਵਿਚਾਰ ਆਣਗੇ, ਖਾਸ ਤੌਰ ਤੇ ਸਿਮਰਨ ਬੰਦਗੀ ਕਰਨ ਲੱਗਿਆਂ ਵਿਚਾਰ ਆਣਗੇ। ਸੋ ਉਸ ਸਮੇਂ ਇਹ ਵਿਚਾਰ ਪੈਦਾ ਹੁੰਦਾ ਹੈ ਕਿ ਧਿਆਨ ਕਿਸ ਤਰ੍ਹਾਂ ਇਕਾਗਰ ਕੀਤਾ ਜਾਵੇ। ਸੋ ਉਸ ਗੱਲ ਤੇ ਮੈਂ ਆਉਣਾ ਹਾਂ ਕਿ ਜੋ ਜੋ ਅਸੀਂ ਵੱਡੇ ਹੁੰਦੇ ਹਾਂ ਸਾਡੀ ਵਿਰਤੀ ਬਾਹਰ ਮੁਖਤਾ ਵੱਲ ਜਾਂਦੀ ਹੈ। ਤੋ ਸਾਨੂੰ ਬਹੁਤ ਸਹਿਜ ਤਰੀਕੇ ਦੇ ਨਾਲ ਉਹਨੂੰ ਅਸੀਂ ਅੰਤਰਮੁਖੀ ਕਰ ਸਕੀਏ, ਇਹਦੀ ਆਪਾਂ ਹੁਣ ਗੱਲ ਕਰਦੇ ਹਾਂ। ਬਾਣੀ ਵਿੱਚ ਵੀ ਆਉਂਦਾ ਹੈ, ਉਪਜੈ ਸਹਿਜ ਗਿਆਨ ਮਤ ਜਾਗੈ, ਗੁਰ ਪ੍ਰਸਾਦ ਅੰਤਰ ਲਿਵ ਲਾਗੈ। ਇਹ ਜਿਹੜੀ ਜੀ ਅੰਤਰ ਲਿਵ ਲੱਗ ਹੈ, ਸਾਡੇ ਪਾਸ ਗੁਰੂ ਗ੍ਰੰਥ ਸਾਹਿਬ ਦੀ ਜੋ ਪਾਵਨ ਬਾਣੀ ਹੈ, ਬਾਣੀ ਦੇ ਨਾਲ ਸਹਿਜ ਲਿਵ ਲੱਗਣਾ, ਕਿਉਂਕਿ ਉਹ ਪਰਮਾਤਮਾ ਦੀ ਆਪਣੀ ਤੁਰਕੀ ਬਾਣੀ ਹੋਣ ਕਰਕੇ, ਜਦੋਂ ਅਸੀਂ ਉਸ ਬਾਣੀ ਨੂੰ ਰੱਬੀ ਸਰੂਪ ਮੰਨ ਕੇ ਉਸ ਵਿਸ਼ਵਾਸ ਨਾਲ ਹਿਰਦੇ ਵਿੱਚ ਸੁੱਚਤਾ ਲਿਆ ਕੇ ਉਹਦਾ ਸਰਵਣ ਕਰਦੇ ਹਾਂ, ਤਾਂ ਮੈਂ ਸਮਝਦਾ ਹਾਂ ਇਹ ਪੂਰੇ ਵਿਸ਼ਵ ਨੂੰ ਸ੍ਰੀ ਗੁਰੂ ਗ੍ਰੰਥ ਸਾਹਿਬ ਦੀ ਦੇਣ ਹੈ ਕਿ ਸਾਡੀ ਲਿਵ ਲੱਗ ਜਾਂਦੀ ਹੈ। ਪਰੰਤੂ ਕਿਉਂਕਿ ਸਾਰਾ ਦਿਨ ਅਸੀਂ ਬਾਣੀ ਦਾ ਸਰਵਣ ਨਹੀਂ ਕਰ ਪਾ ਰਹੇ, ਸਾਰਾ ਦਿਨ ਅਸੀਂ ਕੀਰਤਨ ਸਰਵਣ ਨਹੀਂ ਕਰਦੇ, ਤਾਂ ਉਹ ਸਹਿਜ ਧਿਆਨ ਸਾਡਾ 24 ਘੰਟਿਆਂ ਕਿਵੇਂ ਲਗਾ ਰਹੇ, ਉਸ ਬਾਰੇ ਆਪਾਂ ਗੱਲ ਕਰਦੇ ਹਾਂ। ਦੇਖੋ, ਧਿਆਨ ਦੀ ਪਹਿਲੀ ਸ਼ਰਤ ਹੈ ਕਿ ਸਾਡਾ ਹਿਰਦਾ ਸ਼ੁੱਧ ਹੋਣਾ ਚਾਹੀਦਾ ਹੈ, ਕਿਉਂਕਿ ਧਿਆਨ ਕੋਈ ਜਿਮ ਵਿੱਚ ਜਾਣ ਵਾਂਗ ਕੋਈ ਮਕੈਨਿਕੀ ਪ੍ਰਕਿਰਿਆ ਨਹੀਂ। ਜਿਮ ਵਿੱਚ ਤੁਸੀਂ ਜਾਂਦੇ ਹੋ ਤੇ ਤੁਸੀਂ ਆਪਣੇ ਸਰੀਰ ਨੂੰ ਸੁਡੋਲਤਾ ਹਾਸਲ ਕਰਦੇ ਹੋ, ਉਹ ਇੱਕ ਮਕੈਨਿਕੀ ਪ੍ਰਕਿਰਿਆ ਹੈ। ਲੇਕਿਨ ਧਿਆਨ ਮਕੈਨਿਕੀ ਪ੍ਰਕਿਰਿਆ ਨਹੀਂ ਹੈ। ਇਸ ਦੇ ਵਿੱਚ ਦੋ ਸ਼ਰਤਾਂ ਪਹਿਲੀਆਂ ਦਰਸ਼ਕ ਜੀ ਆਉਂਦੀਆਂ ਨੇ। ਜੀ ਪਹਿਲੀ ਸ਼ਰਤ ਹੈ, ਜਦੋਂ ਧਿਆਨ ਕਰਨ ਲਈ ਅਸੀਂ ਬੈਠੀਏ ਤਾਂ ਅਸੀਂ ਆਪਣੇ ਆਪ ਨੂੰ ਇਹ ਕਹਿਣਾ ਹੈ, ਸਵੈ ਸੁਝਾਅ ਦੇਣਾ ਹੈ, ਆਟੋ ਸੁਜੈਸ਼ਨ ਦੇਣਾ ਹੈ
ਕਿ ਮੈਂ ਕੁਝ ਨਹੀਂ ਕੁਝ ਸਮਾਂ ਦੇ ਲਈ, ਕੁਝ ਪਲਾਂ ਦੇ ਲਈ, ਮੈਂ ਕੁਝ ਨਹੀਂ ਅਤੇ ਮੈਨੂੰ ਕੁਝ ਨਹੀਂ ਚਾਹੀਦਾ, ਯਾਨੀ ਆਪਣੀ ਸਾਰੀ ਪਛਾਣ ਉੱਤੇ ਖਤਮ ਕਰਕੇ ਬਹਿਣਾ ਹੈ। ਦੂਸਰਾ, ਅਸੀਂ ਕਿਉਂਕਿ ਦੇਖੋ ਧਿਆਨ ਜੋ ਹੈ ਉਹ ਮੈਂ ਕੁਝ ਨਹੀਂ ਤੋਂ ਮੈਂ ਸਭ ਕੁਝ ਹਾਂ ਤੱਕ ਦਾ ਸਫ਼ਰ ਹੈ, ਯਾਨੀ ਕਿ ਜੀ ਤੁਸੀਂ ਆਪਣੇ ਆਪ ਨੂੰ ਨਾ ਖਾਲੀ ਕਰਨਾ ਹੁੰਦਾ ਦਰਸ਼ਕ ਜੀ। ਜੇ ਅਸੀਂ ਆਪਣੀ ਸਾਰੀ ਜ਼ਿੰਦਗੀ ਦੇ ਵਿੱਚ ਬਹੁਤ ਕੁਝ ਓੜ ਲਿਆ ਹੁੰਦਾ ਹੈ, ਉਸ ਨੂੰ ਧਿਆਨ ਦੇ ਵਿੱਚ ਅਸੀਂ ਖਾਲੀ ਹੀ ਕਰ ਰਹੇ ਹੁੰਦੇ ਹਾਂ, ਧਿਆਨ ਹੋਰ ਕੁਝ ਨਹੀਂ, ਖਾਲੀ ਹੋਣ ਦੀ ਪ੍ਰਕਿਰਿਆ ਹੈ। ਤੁਸੀਂ ਜੀ ਦੇਖੋ ਇਹਦੇ ਲਈ ਫਿਰ ਤਿਆਰੀ ਅਸੀਂ ਕੀ ਕਰਨੀ ਹੈ, ਕੁਝ ਡੂਜ਼ ਐਂਡ ਡੋਂਟਸ ਨੇ। ਜਿਸ ਤਰ੍ਹਾਂ ਕਿ ਲੋਕ ਕਹਿੰਦੇ ਨੇ ਕਿ ਸਾਡੇ ਤੋਂ ਅੰਮ੍ਰਿਤ ਵੇਲੇ ਉੱਠਿਆ ਨਹੀਂ ਜਾਂਦਾ, ਤਾਂ ਅਸੀਂ ਆਪਣਾ ਖਾਣਾ ਜਿਹੜਾ ਹੈ ਰਾਤ ਨੂੰ ਖਾਣਾ ਅਸੀਂ 7 ਤੋਂ 7:30 ਦੇ ਵਿੱਚ ਖਾ ਲਈਏ, ਇਹ ਬਹੁਤ ਜ਼ਰੂਰੀ ਹੈ। ਉਸ ਤੋਂ ਬਾਅਦ ਅਸੀਂ ਕੁਝ ਵੀ ਪੜ੍ਹਨਾ ਹੈ ਤਾਂ ਉਹ ਅਸੀਂ ਹਾਂ ਪੱਖੀ ਲਿਟਰੇਚਰ ਪੜ੍ਹੀਏ, ਹਾਂ ਪੱਖੀ ਵੀਡੀਓਜ਼ ਵੇਖੀਏ, ਜਿਹੜੀਆਂ ਖਬਰਾਂ ਨੇ ਅਸੀਂ 7 ਵਜੇ ਤੋਂ ਪਹਿਲਾਂ ਨਿਬੇੜ ਲਈਏ, ਕਿਉਂਕਿ ਖਬਰਾਂ ਦੇ ਵਿੱਚ ਇਹ ਸਮੱਗਰੀ ਹੁੰਦੀ ਹੈ ਜਿਹਦੇ ਨਾਲ ਸਾਡਾ ਜਿਹੜਾ ਨਰਵਸ ਸਿਸਟਮ ਹੈ ਉਹਦੇ ਤੇ ਬੋਝ ਪੈਂਦਾ ਹੈ। ਅਸੀਂ ਇੱਕ ਚੈਨਲ ਦੂਜਾ ਚੈਨਲ ਫਿਰ ਤੀਜਾ ਚੈਨਲ ਬਦਲਦੇ ਹਾਂ, ਤਾਂ ਸਾਨੂੰ ਅਖਬਾਰਾਂ ਔਰ ਵੀਡੀਓਜ਼ ਔਰ ਨਿਊਜ਼ ਚੈਨਲ ਨੂੰ ਟਾਟਾ ਬਾਏ ਬਾਏ ਕਹਿ ਦੇਣਾ ਚਾਹੀਦਾ 7 ਵਜੇ ਤੋਂ ਪਹਿਲਾਂ। ਉਸ ਤੋਂ ਬਾਅਦ ਜੋ ਕੁਝ ਵੀ ਸਾਡੇ ਅੰਦਰ ਖੁਰਾਕ ਜਾਵੇ, ਮਾਨਸਿਕ ਖੁਰਾਕ ਜਾਵੇ, ਤਾਂ ਉਹ ਅੱਛੀ ਜਾਏ, ਚੰਗਾ ਸਾਹਿਤ ਹੋਵੇ, ਅਸੀਂ ਚੰਗੇ ਗੁਰਬਾਣੀ ਨੂੰ ਪੜ੍ਹੀਏ, ਸੰਤ ਮਸਕੀਨ ਜੀ ਨੂੰ ਪੜ੍ਹੀਏ, ਰਮਾਇਣ ਪੜ੍ਹੀਏ, ਵੇਦ ਪੜ੍ਹੀਏ, ਜਾਂ ਹੋਰ ਲਾਈਫ ਇੰਪਰੂਵਮੈਂਟ ਦਾ ਲਿਟਰੇਚਰ ਪੜ੍ਹੀਏ। ਹੋਰ ਨਹੀਂ ਤਾਂ ਜਿਸ ਤਰ੍ਹਾਂ ਕਿ ਤੁਸੀਂ ਇਹ ਸੀਰੀਜ਼ ਚਲਾਈ ਹੈ ਜ਼ਿੰਦਗੀ ਨੂੰ ਸੁਚੱਜਤਾ ਡੋਰੇਵਾਲਪਨ ਵੱਲ ਲਿਜਾਣ ਵਾਸਤੇ ਅਜੇ ਵੀ ਵੀਡੀਓਜ਼ ਵੇਖੀਏ, ਤਾਂ ਕੀ ਹੋਵੇਗਾ, ਜਦੋਂ ਅਸੀਂ 9, 9:30 ਵਜੇ ਆਪਣੀ ਨੀਂਦ ਵੱਲ ਨੂੰ ਜਾਵਾਂਗੇ, ਤਾਂ ਅਸੀਂ ਜਦੋਂ ਅੱਧ ਚੇਤਨ ਅਵਸਥਾ ਵਿੱਚ ਹੋਵਾਂਗੇ, ਉਦੋਂ ਸਾਡਾ ਜਦੋਂ ਅਸੀਂ ਨਾ ਤਾਂ ਸੋਏ ਹੁੰਦੇ ਹਾਂ ਨਾ ਅਸੀਂ ਜਾਗੇ ਹੁੰਦੇ ਹਾਂ, ਸਾਡੀ ਜਿਹੜੀ ਚੇਤਨਾ ਹੈ ਉਹ ਗੇਅਰ ਬਦਲ ਰਹੀ ਹੁੰਦੀ ਹੈ, ਸਾਡੀ ਕੌਨਸ਼ੀਅਸਨੈਸ ਗੇਅਰ ਬਦਲ ਰਹੀ ਹੁੰਦੀ ਹੈ, ਤੇ ਉਦੋਂ ਜੋ ਕੁਛ ਵੀ ਅਸੀਂ ਆਪਣੇ ਆਪ ਨੂੰ ਜਿਵੇਂ ਲੋਰੀ ਦਿੰਦੇ ਹਾਂ ਨਾ, ਅਸੀਂ ਆਪਣੇ ਆਪ ਨੂੰ ਲੋਰੀ ਦਈਏ ਕਿ ਦੇਖੋ ਮੈਂ ਇੱਕ ਸੁਲਝਿਆ ਹੋਇਆ ਇਨਸਾਨ ਬਣਦਾ ਜਾ ਰਿਹਾ ਹਾਂ, ਮੈਨੂੰ ਅੱਛੀ ਨੀਂਦ ਆਉਂਦੀ ਹੈ, ਮੈਨੂੰ ਅੱਛੇ ਸੁਪਨੇ ਆਉਂਦੇ ਹਾਂ, ਮੇਰੀ ਸਿਹਤ ਅੱਛੀ ਹੁੰਦੀ ਜਾ ਰਹੀ ਹੈ, ਚਾਰੇ ਪਾਸੇ ਤੋਂ ਮੈਨੂੰ ਚੰਗੇ ਸੁਨੇਹੇ ਮਿਲਦੇ ਨੇ, ਮੇਰਾ ਤਨ ਅਰੋਗ ਹੈ, ਮੇਰਾ ਮਨ ਅਰੋਗ, ਇਦਾਂ ਦੇ ਹਾਂ ਪੱਖੀ ਸਵੈ ਸੁਝਾਅ ਸੁਰੇਸ਼ਾ ਅਸੀਂ ਜੀ, ਇਸ ਤਰ੍ਹਾਂ ਦੇ ਲਾਅ ਆਫ ਅਟਰੈਕਸ਼ਨ ਹੈ, ਜਿਹੜਾ ਲਾਅ ਆਫ ਅਟਰੈਕਸ਼ਨ ਹੈ ਉਹਦੇ ਵਿੱਚ ਵੀ ਇਸ ਤਰ੍ਹਾਂ ਦੀ ਵਿਧੀ ਦੱਸੀ ਗਈ ਹੈ ਜਿਹਦੇ ਵਿੱਚ ਇਮੈਜਿਨ ਕਰਨਾ ਹੈ, ਜਿਹਦੇ ਵਿੱਚ ਕਿਹਾ ਜਾਂਦਾ ਹੈ ਕਿ ਮੈਂ ਠੀਕ ਹਾਂ, ਜਾਂ ਜਿਹੜੀ ਵੀ ਚੀਜ਼ ਤੁਸੀਂ ਚਾਹੁੰਦੇ ਹੋ ਤਾਂ ਉਸ ਦੇ ਵਾਸਤੇ ਇਮੈਜਿਨ ਕਰਨਾ ਹੁੰਦਾ ਹੈ, ਕੀ ਇਹ ਉਸੇ ਤਰ੍ਹਾਂ ਦੀ ਪ੍ਰਕਿਰਿਆ ਹੀ ਹੈ? ਤੁਸੀਂ ਬਹੁਤ ਵਧੀਆ ਗੱਲ ਆਖੀ। ਤੁਸੀਂ ਵੇਖੋ ਕਿ ਇਸ ਯੂਨੀਵਰਸ ਦੇ ਵਿੱਚ ਹਰ ਚੀਜ਼ ਫ੍ਰੀਕੁਐਂਸੀ ਦੀ, ਵਾਈਬ੍ਰੇਸ਼ਨ ਦੀ ਔਰ એનર્ਜੀ ਦੀ ਬਣੀ ਹੋਈ ਹੈ। ਆਪਾਂ ਕੋਈ ਗੱਲ ਵੀ ਕਰਦੇ ਹਾਂ, ਕੋਈ ਸ਼ਬਦ ਉਚਾਰਦੇ ਹਾਂ, ਕਿਉਂ ਸਾਨੂੰ ਪਾਣੀ ਟੁੰਬਦੀ ਹੈ, ਕਿਉਂ ਸਾਡੇ ਹਿਰਦੇ ਵਿੱਚ ਪ੍ਰਗਾਸ ਕਰਦੀ ਹੈ, ਕਿਉਂਕਿ ਉਹ ਜਿਹੜੇ ਸ਼ਬਦ ਨੇ ਉਹ ਇੱਕ ਉੱਚਤਾ ਦੀ ਵਾਈਬ੍ਰੇਸ਼ਨ, ਉੱਚਤਾ ਦੀ ਜਿਹੜੀ ਊਰਜਾ ਲੈ ਕੇ ਆਏ ਹਨ। ਤੁਰਕੀ ਬਾਣੀ ਆਈ ਦਿਨ ਸਗਲੀ ਚਿੰਤ ਮਿਟਾਈ, ਇਹ ਹੁਣ ਸਗਲੀ ਚਿੰਤ ਕਿਸ ਤਰ੍ਹਾਂ ਮਿਟਦੀ ਹੈ, ਕਿਉਂਕਿ ਗੁਰਬਾਣੀ ਦੇ ਵਿੱਚ ਸਾਡਾ ਅਕੀਦਾ ਆ ਗਿਆ। ਦੇਖੋ ਜਦੋਂ ਅਸੀਂ ਕਿਸੇ ਚੀਜ਼ ਨੂੰ ਪਵਿੱਤਰ ਮੰਨਦੇ ਹਾਂ ਅਸੀਂ ਵਰਤਮਾਨ ਵਿੱਚ ਆ ਜਾਂਦੇ, ਜਦੋਂ ਸਾਨੂੰ ਲੱਗਦਾ
ਅਸੀਂ ਗੁਰਦੁਆਰਾ ਸਾਹਿਬ ਗਏ, ਮੰਦਿਰ ਗਏ, ਚਰਚ, ਗਿਰਜਾਘਰ ਕਿਤੇ ਵੀ ਅਸੀਂ ਜਾਂਦੇ ਹਾਂ, ਸਾਨੂੰ ਲੱਗਦਾ ਕਿ ਅਸੀਂ ਪੂਰੀ ਸੁੱਚਤਾ ਦੇ ਨਾਲ, ਪੂਰੇ ਅਦਬ ਨਾਲ ਉੱਥੇ ਵਿਚਰੀਏ, ਤੇ ਉਹ ਜਿਹੜੀ ਚੀਜ਼ ਹੈ ਸਾਨੂੰ ਸਾਡੇ ਫਾਲਤੂ ਵਿਚਾਰਾਂ ਤੋਂ, ਫਾਲਤੂ ਦੇ ਵਰਤਾਰਿਆਂ ਤੋਂ ਉਹ ਚੀਜ਼ ਦੂਰ ਕਰਦੀ ਹੈ ਕਿ ਅਸੀਂ ਆਪਣੇ ਸਹਿਕਰਮੀਆਂ ਦੇ ਨਾਲ, ਕਿ ਅਸੀਂ ਆਂਢ ਗੁਆਂਢ ਦੇ ਵਿੱਚ, ਕਿ ਅਸੀਂ ਘਰ ਵਿੱਚ ਆਪਣੇ ਪਰਿਵਾਰਕ ਮੈਂਬਰਾਂ ਨਾਲ, ਕਿ ਅਸੀਂ ਆਪਣੇ ਦੋਸਤਾਂ, ਰਿਸ਼ਤੇਦਾਰਾਂ, ਮਿੱਤਰਾਂ ਦੇ ਨਾਲ ਓਨੀ ਹੀ ਪਵਿੱਤਰਤਾ, ਉੱਚਤਾ, ਸੁੱਚਤਾ ਨਾਲ ਨਹੀਂ ਵਿਚਰ ਸਕਦੇ, ਵਿਚਰਾਂਗੇ, ਪਰ ਅਸੀਂ ਕੀ ਕਰਦੇ ਹਾਂ, ਅਸੀਂ ਕਹਿੰਦੇ ਹਾਂ ਨਹੀਂ, ਪਹਿਲਾਂ ਇਹ ਵੀ ਸਾਡੇ ਨਾਲ ਉਸ ਤਰ੍ਹਾਂ ਦਾ ਵਿਹਾਰ ਕਰੇ ਤਾਂ ਮੈਂ ਕਰਾਂ, ਨਹੀਂ ਇਹ ਨਹੀਂ ਹੋਵੇਗਾ, ਕਿਉਂਕਿ ਸੱਚ ਦੇ ਪਾਂਧੀ ਅਸੀਂ ਹਾਂ, ਧਿਆਨ ਦੇ ਪਾਂਧੀ ਅਸੀਂ ਹਾਂ, ਅਸੀਂ ਕਿਉਂਕਿ ਆਪਣੇ ਆਪ ਨੂੰ ਇੰਪਰੂਵ ਕਰਨਾ ਹੈ ਤਾਂ ਸ਼ੁਰੂਆਤ ਅਸੀਂ ਕਰਨੀ ਹੈ। ਇਹ ਬਿਲਕੁਲ ਠੀਕ ਹੈ, ਲਾਅ ਆਫ ਅਟ੍ਰੈਕਸ਼ਨ ਹੈ, ਜਿਸ ਤਰ੍ਹਾਂ ਤੁਸੀਂ ਰਾਤ ਨੂੰ ਬੈਠ ਕੇ ਜਿਸ ਤਰ੍ਹਾਂ ਦੀ ਸੋਚ ਲਾਓਗੇ, ਉਦਾਂ ਦੇ ਹੀ ਸੁਪਨੇ ਆਉਣਗੇ। ਸਵੇਰੇ ਉੱਠਦੇ ਸਾਰ ਹੀ ਪਹਿਲਾ ਖਿਆਲ ਵੀ ਤੁਹਾਡਾ ਦਰਸ਼ਕ ਜੀ ਉਹੀ ਹੁੰਦਾ ਹੈ ਜੋ ਰਾਤ ਨੂੰ ਤੁਸੀਂ ਸੋਚ ਕੇ ਬੈਠਦੇ ਹੋ। ਤੁਸੀਂ ਇਹ ਦੱਸਿਆ ਕਿ ਜਿਹੜਾ ਧਿਆਨ ਹੈ ਉਹ ਜਦੋਂ ਸਟ੍ਰੈਸ ਫ੍ਰੀ ਹੋਣ ਦੀ ਇੱਕ ਵੱਡੀ ਕੁੰਜੀ ਕਹੀ ਜਾ ਸਕਦੀ ਹੈ। ਤੇ ਜਦੋਂ ਆਪਣੇ ਅੱਜ ਕੱਲ੍ਹ ਦੀ ਦੌੜ ਭੱਜ ਦੀ ਜ਼ਿੰਦਗੀ ਹੈ, ਉਸ ਦੌੜ ਭੱਜ ਦੀ ਜ਼ਿੰਦਗੀ ਦੇ ਵਿੱਚ ਕਿੰਨਾ ਕੁ ਧਿਆਨ ਲਾ ਦਿੱਤਾ ਜਾਵੇ, ਕਿੰਨਾ ਕੁ ਸਮਾਂ ਇਸ ਧਿਆਨ ਨੂੰ ਦਿੱਤਾ ਜਾਵੇ ਜਿਸ ਦੇ ਨਾਲ ਇਹ ਅਸੀਂ ਸਾਰਾ ਦਿਨ ਸਟ੍ਰੈਸ ਫ੍ਰੀ ਰਹੀਏ। ਦੇਖੋ ਜੀ, ਧਿਆਨ ਇੱਕ ਡਿਸਿਪਲਿਨ ਹੈ, ਆਪਾਂ ਕੋਈ ਵੀ ਆਦਤ ਜੇ ਬਣਾਉਂਦੇ ਹਾਂ ਤਾਂ ਸਾਨੂੰ 21 ਦਿਨ ਘੱਟੋ ਘੱਟ ਚਾਹੀਦੇ ਨੇ, ਲੇਕਿਨ ਜੀ ਸਾਡੇ ਮਨ ਤੇ ਬੋਝ ਪਵੇ ਕਿ ਹੁਣ ਸਾਨੂੰ ਇੱਕ ਹੋਰ ਕੰਮ ਕਰਨਾ ਪੈ ਗਿਆ, ਉਹਦੇ ਲਈ 3 ਤੋਂ ਲੈ ਕੇ 5 ਮਿੰਟ ਤੱਕ ਦਾ ਧਿਆਨ ਰਿਕਮੈਂਡ ਅਸੀਂ ਕਰਾਂਗੇ। ਤੁਸੀਂ ਇਹਦੇ ਲਈ ਕੋਈ ਵੀ ਸਮਾਂ ਨਿਰਧਾਰਿਤ ਕਰ ਲਓ, ਮਨ ਨੂੰ ਕਹਿ ਦਿਓ ਕਿ ਵੀ ਦੇਖੋ ਸਿਰਫ 3 ਤੋਂ 5 ਮਿੰਟ ਦੇ ਲਈ ਆਰਾਮ ਨਾਲ ਬਹਿਣਾ ਹੈ, ਮਨ ਤੁਹਾਡਾ ਕਹਿਣਾ ਮੰਨ ਲਏਗਾ, ਲੇਕਿਨ ਪਹਿਲੇ ਪਹਿਲੇ ਜੇ ਤੁਸੀਂ ਉਹਨੂੰ 15-20 ਮਿੰਟ ਦਾ ਕਹੋਗੇ ਤਾਂ ਮਨ ਬਹੁਤ ਸਾਰੀਆਂ ਤੁਹਾਡੇ ਸਾਹਮਣੇ ਅਜਿਹੀਆਂ ਰੁਕਾਵਟਾਂ ਲੈ ਕੇ ਆਊਗਾ ਕਿ ਉਹ ਪਿਆ ਉਹ ਕਰਨਾ ਹੈ, ਨਾ ਜੀ ਆਪਾਂ ਤਾਂ ਕਰ ਨਹੀਂ ਸਕਦੇ। ਤਾਂ ਤੁਸੀਂ ਉਹਦੇ ਲਈ ਪਹਿਲਾਂ ਸਿਰਫ 5 ਮਿੰਟ ਦਾ ਧਿਆਨ ਜਿਹੜਾ ਹੈਗਾ, ਜਿਹੜਾ ਕਿ ਅੱਜ ਆਪਾਂ ਸੈਸ਼ਨ ਦੇ ਐਂਡ 'ਚ 3 ਮਿੰਟ ਦਾ ਕਰਾਂਗੇ ਵੀ, ਤਾਂ ਉਹ ਕਰਨਾ ਹੈ ਪਹਿਲੀ ਗੱਲ, ਤੁਸੀਂ ਸਮਝੇ ਮੇਰੇ। ਇਹ ਪ੍ਰਕਿਰਿਆ ਕਰਕੇ ਵੀ ਦਿਖਾ ਦਿਓ ਜਰਾ। ਹਾਂ ਉਹ ਕਰਾਂਗੇ ਜੀ, ਆਪਾਂ ਦੇਖੋ 2 ਗੱਲਾਂ ਕਰਕੇ ਫਿਰ ਆਪਾਂ ਪ੍ਰਕਿਰਿਆ ਤੇ ਆਉਂਦੇ ਹਾਂ। ਪਹਿਲੀ ਗੱਲ ਤਾਂ ਜੀ ਦੇਖੋ ਇਹ ਕਿ ਵੀ ਤੁਸੀਂ ਸ਼ੁਕਰਾਨੇ 'ਚ ਰਹਿਣਾ ਹੁੰਦਾ ਹੈ, ਸ਼ੁਕਰਾਨਾ, ਉਦੋਂ ਬਾਅਦ ਫਿਰ ਜਿਹੜਾ ਹੈਗਾ ਤੁਸੀਂ ਹੁਣ ਤੱਕ ਕਿਸੇ ਨੇ ਵੀ ਤੁਹਾਡੇ ਨਾਲ ਕੋਈ ਧੱਕਾ ਕਰਿਆ, ਤੁਸੀਂ ਕਿਸੇ ਨਾਲ ਤੋਤੋਂ ਹੋ ਗਿਆ, ਸਭ ਨੂੰ ਮਾਫ਼ ਕਰਨਾ ਹੈ, ਹਰ ਇੱਕ ਦੇ ਲਈ ਮਨ ਦੇ ਵਿੱਚ ਦਇਆ ਭਾਵ ਰੱਖਣਾ ਹੈ, ਤੇ ਜੇਕਰ ਸਾਡੇ ਮਨ ਦੇ ਵਿੱਚ ਪਰ ਨਿੰਦਿਆ ਸੁਣਨ ਦੀ ਔਰ ਕਹਿਣ ਦੀ ਬਿਰਤੀ ਹੈ ਤਾਂ ਜੀ ਉਹ ਵੀ ਜਾਗਣੀ ਪਵੇਗੀ। ਗੁਰਬਾਣੀ ਵੀ ਆਖਦੀ ਹੈ, ਪਰ ਨਿੰਦਾ ਮੁਖ ਤੇ ਨਹੀਂ ਛੁੱਟੀ, ਨਿਫਲ ਭਈ ਸਭ ਸੇਵਾ। ਸੋ ਇਸ ਕਰਕੇ ਜਿਹੜੀ ਹੈ ਹੁਣ ਮੈਂ ਤੁਹਾਨੂੰ ਧਿਆਨ ਦੇ ਕੀ ਸਟੈਪ ਨੇ ਉਹ ਦੱਸਾਂਗਾ, ਉਸ ਮਗਰੋਂ ਆਪਾਂ ਫਿਰ ਧਿਆਨ ਕਰਾਂਗੇ ਜੀ। ਜੀ ਸੋ ਧਿਆਨ ਦੇ ਕੀ ਸਟੈਪ ਨੇ, ਪਹਿਲਾਂ ਤਾਂ ਇਹ ਹੈ ਕਿ ਡੂੰਘੇ ਸਾਹ ਲੈਣੇ ਹੁੰਦੇ ਨੇ, 5-7 ਡੂੰਘੇ ਸਾਹ ਲੈ ਕੇ ਇਹ ਵੇਖਣਾ ਹੁੰਦਾ ਹੈ ਕਿ ਜਦੋਂ ਅਸੀਂ ਸਾਹ ਡੂੰਘਾ ਲੈਂਦੇ ਹਾਂ ਤਾਂ ਸਿਰ ਸਾਡਾ ਜਿਹੜਾ ਪੇਟ ਹੈ ਉਹ ਬਾਹਰ ਵੱਲ ਨੂੰ ਆਵੇ, ਸਾਹ ਬਾਹਰ ਛੱਡਦਿਆਂ ਵੱਲ ਉਹ ਪੇਟ ਅੰਦਰ ਨੂੰ ਜਾਊਗਾ, ਕਿਉਂਕਿ ਹਰ ਜਿਹੜਾ ਸਾਡਾ ਅੰਦਰ ਜਾਂਦਾ ਸਾਹ ਹੈ ਉਹ ਸਾਨੂੰ ਊਰਜਾ ਦਿੰਦਾ ਹੈ, ਔਰ ਜਿਹੜਾ ਸਾਹ ਬਾਹਰ ਵੱਲ ਨੂੰ ਆਉਂਦਾ ਹੈ ਉਹ ਸਾਡੀਆਂ ਮਾਸਪੇਸ਼ੀਆਂ ਨੂੰ ਆਰਾਮ ਦਿੰਦਾ ਹੈ। ਇੱਕ ਗੱਲ, ਦੂਜਾ ਅਸੀਂ ਆਪਣੇ ਵਿਚਾਰ ਜਿਹੜੇ ਸਾਡੇ ਮਨ ਦੇ ਵਿੱਚ ਆਉਂਦੇ ਨੇ, ਅਸੀਂ ਉਹਨਾਂ ਵਿਚਾਰਾਂ ਨੂੰ, ਚੰਗੇ ਵਿਚਾਰ ਆਉਣ, ਮਾੜੇ ਵਿਚਾਰ ਆਉਣ,
ਉਹਨਾਂ ਨਾਲ ਘੁਲਣਾ ਨਹੀਂ, ਸੰਘਰਸ਼ ਨਹੀਂ ਕਰਨਾ। ਜਿਹੋ ਜਿਹਾ ਵਿਚਾਰ ਹੈ ਉਹ ਆਊਗਾ ਹੀ, ਉਹ ਵਿਚਾਰ ਜਿਵੇਂ ਅਸਮਾਨ 'ਚ ਬੱਦਲ ਆਏ ਚਲੇ ਗਏ, ਏਦਾਂ ਹੀ ਮਨ ਦੇ ਵਿੱਚ ਵਿਚਾਰ ਰੂਪੀ ਬੱਦਲ ਆਏ ਚਲੇ ਜਾਣਗੇ। ਜੇ ਅਸੀਂ ਉਹਨਾਂ ਵਿਚਾਰਾਂ ਨੂੰ ਲੈ ਕੇ ਫਿਕਰ ਕਰਾਂਗੇ ਤਾਂ ਫਿਰ ਅਸੀਂ ਧਿਆਨ ਅੱਗੇ ਤੋਂ ਧਿਆਨ ਵੱਲ ਵੱਧ ਨਹੀਂ ਸਕਾਂਗੇ। ਜੀ ਸੋ ਧਿਆਨ ਦੀਆਂ ਵਿਧੀਆਂ ਦੇ ਵਿੱਚ ਇੱਕ ਤਾਂ ਮੈਡੀਟੇਸ਼ਨ ਹੋ ਗਿਆ, ਦੂਸਰਾ ਜਦੋਂ ਅਸੀਂ ਜਾਪ ਕਰਦੇ ਹਾਂ ਜਾਪ ਨਾਲ ਵੀ ਬਹੁਤ ਸੋਹਣਾ ਧਿਆਨ ਹੁੰਦਾ ਹੈ। ਦੇਖੋ ਤਿੰਨ ਸਟੇਜਾਂ ਦੇ ਵਿੱਚ ਜਾਪ ਹੁੰਦਾ ਹੈ। ਪਹਿਲਾਂ ਜਦੋਂ ਅਸੀਂ ਸਿਮਰਨ ਕੀਤਾ, ਕੋਈ ਵੀ ਅਸੀਂ ਵਾਹਿਗੁਰੂ ਰਾਮ ਅੱਲਾ ਜੋ ਵੀ ਨਾਮ ਹੈ ਸਾਨੂੰ ਚੰਗਾ ਲੱਗਦਾ ਹੈ ਮਾਤਾ, ਉਸ ਨਾਮ ਨੂੰ ਅਸੀਂ ਲਈਏ। ਜਦੋਂ ਅਸੀਂ ਆਪਣੀ ਜੀਭ ਨਾਲ ਉਸ ਨੂੰ ਨਾਮ ਨੂੰ ਉਚਾਰਨ ਕਰਾਂਗੇ ਤੇ ਥੋੜੀ ਦੇਰ ਬਾਅਦ ਅੱਖਾਂ ਬੰਦ ਕਰਕੇ ਉਹ ਮਨ ਵਿੱਚ ਆਪਣੇ ਆਪ ਉਚਾਰਨ ਹੋਏਗਾ। ਸੋ ਪਹਿਲਾ ਹੈ ਧੁਨੀ, ਉਸ ਤੋਂ ਬਾਅਦ ਉਹ ਧੁਨੀ ਨਾ ਵਾਈਬ੍ਰੇਸ਼ਨ ਬਣ ਜਾਂਦੀ ਹੈ, ਯਾਨੀ ਊਰਜਾ ਬਣ ਜਾਂਦੀ ਹੈ, ਉਸ ਤੋਂ ਬਾਅਦ ਉਹੀ ਪ੍ਰਕਾਸ਼ ਜਾਂਦੀ ਹੈ। ਲੇਕਿਨ ਉਹ ਪ੍ਰਕਾਸ਼ ਜਿਹੜਾ ਹੈ ਉਹ ਬਲਬ ਵਰਗਾ ਪ੍ਰਕਾਸ਼ ਨਹੀਂ ਹੋਏਗਾ, ਉਹ ਪ੍ਰਕਾਸ਼ ਸਾਡੇ ਹਿਰਦੇ ਵਿੱਚ ਸ਼ਾਂਤੀ ਰੂਪੀ ਪ੍ਰਕਾਸ਼ ਆਊਗਾ। ਸੋ ਜਾਪ ਵੀ ਇੱਕ ਬਹੁਤ ਅੱਛਾ ਧਿਆਨ ਦਾ ਹੀ ਰੂਪ ਹੈ। ਇਸ ਤੋਂ ਬਿਨਾਂ ਤੁਸੀਂ ਧਿਆਨ ਕਰਦੇ ਹੋ ਤਾਂ ਸਰੀਰ ਦੇ ਇੱਕ ਇੱਕ ਅੰਗ ਨੂੰ ਅਸੀਂ ਨਿਸਲ ਕਰਦੇ ਜਾਈਏ, ਰਿਲੈਕਸ ਕਰਦੇ ਜਾਈਏ, ਉਹ ਵੀ ਤੁਹਾਨੂੰ ਹੁਣ ਜਦ ਧਿਆਨ ਦਵਾਂਗਾ ਉਹਨੂੰ ਤੁਸੀਂ ਐਕਸਪੀਰੀਅੰਸ ਕਰੋਗੇ। ਕੁਦਰਤ ਵਿੱਚ ਚਲੇ ਜਾਓ, ਇੱਕ ਇੱਕ ਕਦਮ ਪੁੱਟਦੇ ਹੋਏ ਸਜਗਤਾ ਨਾਲ ਜਾਗਰੂਕਤਾ ਦੇ ਨਾਲ ਕਦਮ ਪੁੱਟੋਗੇ, ਉਹ ਵੀ ਧਿਆਨ ਬਣ ਜਾਂਦਾ ਹੈ। ਕਿਸੇ ਰੁੱਖ ਨੂੰ ਚੁਣ ਲਓ, ਉਸ ਰੁੱਖ ਨੂੰ ਗਲਵੱਕੜੀ ਪਾਓ, ਉਸ ਰੁੱਖ ਨਾਲ ਗੱਲਾਂ ਕਰੋ। ਦੇਖਣ ਨੂੰ ਕ੍ਰੇਜ਼ੀ ਲੱਗਦਾ, ਦੇਖਣ ਨੂੰ ਲੱਗਦਾ ਕਿ ਇਹ ਕੀ ਪਾਗਲਪੰਥੀ ਹੈ, ਲੇਕਿਨ ਨਹੀਂ, ਗੁਲ ਜਿਹੜਾ ਉਹ ਰੁੱਖ ਹੈ ਉਹ ਤੁਹਾਨੂੰ ਰਿਸਪੋਂਡ ਕਰੂਗਾ। ਤੁਸੀਂ ਕਿਸੇ ਰੁੱਖ ਨਾਲ ਗੱਲ ਕਰੋਗੇ 2-4 ਦਿਨਾਂ ਤੱਕ ਐਂ ਲੱਗੂਗਾ ਕਿ ਤੁਹਾਨੂੰ ਤੁਹਾਡੀਆਂ ਗੱਲਾਂ ਦੇ ਜਵਾਬ ਵੀ ਰੁੱਖ ਦਿੰਦਾ ਹੈ। ਸੋ ਮਾਇੰਡਫੁਲਨੈਸ ਦਾ ਵੀ ਧਿਆਨ ਹੁੰਦਾ ਹੈ। ਮਾਇੰਡਫੁਲਨੈਸ ਦਾ ਧਿਆਨ ਕੀ ਹੈ? ਤੁਸੀਂ ਹੱਥ ਧੋਂਦੇ ਸਮੇਂ, ਬ੍ਰਸ਼ ਕਰਦੇ ਸਮੇਂ, ਖਾਣਾ ਖਾਂਦੇ ਸਮੇਂ, ਅਸੀਂ ਸਾਰੀਆਂ ਚੀਜ਼ਾਂ ਅਸੀਂ ਬੇਹੋਸ਼ੀ ਚ ਕਰਦੇ ਹਾਂ, ਲੇਕਿਨ ਅਸੀਂ ਆਪਣੇ ਆਪ ਨੂੰ ਕੱਲ ਤੋਂ ਇਹ ਪ੍ਰੋਮਿਸ ਕਰੀਏ ਕਿ ਜਦੋਂ ਮੈਂ ਬ੍ਰਸ਼ ਕਰਨਾ ਹੈ ਤਾਂ ਬ੍ਰਸ਼ ਦੀਆਂ ਬ੍ਰਿਸਲਸ ਨੂੰ ਫੀਲ ਕਰਨਾ ਹੈ, ਬ੍ਰਸ਼ ਦੀਆਂ ਮੂਵਮੈਂਟਸ ਨੂੰ ਫੀਲ ਕਰਨਾ ਹੈ, ਹੱਥ ਧੋਣਾ ਹੈ ਤਾਂ ਹੱਥ ਧੋਣ ਨੂੰ ਫੀਲ ਕਰਨਾ ਹੈ, ਖਾਣਾ ਖਾਂਦੇ ਹਾਂ ਤਾਂ ਇੱਕ ਇੱਕ ਬੁਰਕੀ ਨੂੰ ਚਬਾ ਚਬਾ ਕੇ ਸ਼ੁਕਰਾਨੇ ਨਾਲ ਅਸੀਂ ਖਾਈਏ ਜਿਸ ਕਿਰਸਾਨ ਨੇ ਉਸ ਭੋਜਨ ਨੂੰ ਯਾਨੀ ਅੰਨ ਨੂੰ ਪੈਦਾ ਕੀਤਾ, ਸਾਡੀ ਪਲੇਟ ਤੱਕ ਪੁੱਜਤਾ ਕੀਤਾ, ਅਸੀਂ ਉਸ ਕਿਸਾਨ ਦਾ ਧੰਨਵਾਦ ਕਰ ਦਈਏ। ਘਰ ਦੀ ਸਵਾਣੀ ਨੇ ਉਹ ਸਾਨੂੰ ਪਕਾ ਕੇ ਦਿੱਤਾ, ਉਸਦਾ ਧੰਨਵਾਦ ਕਰੀਏ। ਵਪਾਰੀ ਨੇ ਉਹ ਸਾਨੂੰ ਵਣਜ ਕਰਕੇ ਇਸ ਉਹ ਸਾਡੇ ਤੱਕ ਅਨਾਜ ਦਿੱਤਾ, ਉਹਦਾ ਧੰਨਵਾਦ ਕਰੀਏ। ਤਾਂ ਇੱਕ ਗ੍ਰੇਟਫੁਲਨੈਸ ਆ ਗਈ, ਦੂਜਾ ਉਹ ਮਾਇੰਡਫੁਲੀ ਅਸੀਂ ਜਦੋਂ ਖਾਣਾ ਖਾਵਾਂਗੇ ਤਾਂ ਉਹ ਖਾਣਾ ਬਹੁਤ ਵਧੀਆ ਖਾਣ, ਜੋ ਵੀ ਪਲੇਟ ਵਿੱਚ ਪਿਆ ਉਹਦਾ ਟੈਕਸਚਰ ਵੇਖੋ, ਉਹਦਾ ਕਲਰ ਵੇਖੋ, ਉਹਦੀ ਸੁਗੰਧੀ ਨੂੰ ਮਹਿਸੂਸ ਕਰੋ, ਇਹ ਵੀ ਇੱਕ ਧਿਆਨ ਬਣ ਜਾਂਦਾ ਹੈ। ਤਾਂ ਲਾਸਟਲੀ ਮੈਂ ਤੁਹਾਨੂੰ ਇਹ ਕਹਾਂਗਾ, ਸਵੇਰੇ ਉੱਠਦੇ ਸਾਰ ਨਾ ਕਈ ਵਾਰੀ ਸਾਨੂੰ ਸਾਡਾ ਜੀ ਜਾ ਨਹੀਂ ਹੁੰਦਾ ਕੁਛ ਵੀ ਕਰਨ ਨੂੰ, ਅਸੀਂ ਬਾਹਰ ਵੱਲ ਨੂੰ ਚਲੇ ਗਏ ਤਾਂ ਆ ਚੁਗਿਰਦੇ ਨੂੰ ਵੇਖੀਏ ਤੇ ਆਪਣੇ ਆਪ ਨੂੰ ਪੁੱਛੀਏ ਆਸ ਪਾਸ ਕਿਹੜੀ ਚੀਜ਼ ਅੱਛੀ ਲੱਗ ਰਹੀ ਹੈ ਉਹਨੂੰ ਵੇਖੋ, ਫਿਰ ਹੋਰ ਚੀਜ਼ ਦੇਖੋ, ਫਿਰ ਕੋਈ ਪੱਤਾ, ਕੋਈ ਫੁੱਲ, ਕੋਈ ਪੰਛੀ, ਕੋਈ ਘਾਹ, ਨੰਗੇ ਪੈਰੀ ਘਾਹ ਤੇ ਤੁਰਨ ਵਰਗਾ ਧਿਆਨ ਨਹੀਂ ਹੈ। ਸੋ ਆਪਾਂ ਧਿਆਨ ਨੂੰ ਅੱਗੇ ਫੇਰ ਵੇਖਾਂਗੇ, ਲੇਕਿਨ ਇੱਕ ਛੋਟਾ ਜਿਹਾ ਤੁਹਾਨੂੰ ਡੈਮੋਨਸਟ੍ਰੇਸ਼ਨ ਧਿਆਨ ਦਾ ਮੈਂ ਦੇਣਾ ਚਾਹਾਂਗਾ ਦਰਸ਼ਕ ਜੀ, ਇਹ ਧਿਆਨ ਤੁਸੀਂ ਖੁਦ ਵੀ ਕਰੋਗੇ। ਹੁਣ ਤੁਸੀਂ 3 ਮਿੰਟ ਕੁਛ ਨਹੀਂ ਬੋਲਣਾ ਹੈ, ਤੁਸੀਂ ਸਿਰਫ
ਜੋ ਇੰਸਟਰਕਸ਼ਨਸ ਦਿੱਤੀਆਂ ਜਾਣਗੀਆਂ ਉਹਨਾਂ ਨੂੰ ਫੋਲੋ ਕਰਨਾ ਹੈ। ਤੋ ਜੋ ਸਾਡੇ ਪਿਆਰੇ ਸਰੋਤੇ ਦਰਸ਼ਕ ਵੀ ਇਸ ਵੀਡੀਓ ਨੂੰ ਵੇਖ ਰਹੇ ਨੇ, 3 ਮਿੰਟ ਲਈ ਉਹ ਇਸ ਨੂੰ ਮਹਿਸੂਸ ਕਰਨਗੇ ਜੋ ਕੁਝ ਵੀ ਬੋਲਿਆ ਜਾਏਗਾ, ਤਾਂ ਉਹ ਧਿਆਨ ਤੁਸੀਂ ਬਾਅਦ ਵਿੱਚ ਆਪਣੇ ਆਪ ਨਾਲ ਵੀ ਕਰ ਸਕੋਗੇ। ਸੋ ਕੀ ਦਰਸ਼ਕ ਜੀ ਤੁਸੀਂ ਤਿਆਰ ਹੋ? ਜੀ, ਠੀਕ ਹੈ ਜੀ। ਸੋ ਜੋ ਕੁਝ ਵੀ ਇੰਸਟਰਕਸ਼ਨ ਹੋਣਗੇ ਕਾਇੰਡਲੀ ਉਹਨੂੰ ਫੋਲੋ ਕਰੋਗੇ। ਸੋ ਜੇਕਰ ਹੱਥ ਵੀ ਤੁਹਾਡੇ ਕੋਈ ਚੀਜ਼ ਹੈ ਉਹਨੂੰ ਛੱਡ ਦਿਓਗੇ, ਆਪਣੇ ਦੋਵੇਂ ਪੈਰ ਜਿਹੜੇ ਨੇ ਧਰਤੀ ਨਾਲ ਲਾ ਲਓਗੇ, ਔਰ ਆਪਣੇ ਦੋਵੇਂ ਹੱਥਾਂ ਦੀਆਂ ਹਥੇਲੀਆਂ ਆਪਣੀ ਗੋਦੀ 'ਚ ਯਾਨੀ ਆਪਣੇ ਦੋਨੇ ਗੋਡਿਆਂ ਦੇ ਉੱਤੇ ਰੱਖ ਲਓ। ਹਥੇਲੀਆਂ ਦਾ ਜਿਹੜਾ ਮੂੰਹ ਹੈ ਉਹ ਅਸਮਾਨ ਵੱਲ ਹੋਏਗਾ। ਇਹ ਪਹਿਲੀ ਤਿਆਰੀ ਕਰਨੀ ਹੈ। ਹੁਣ ਹੌਲੀ ਹੌਲੀ ਤੁਸੀਂ ਚੁਗਿਰਦੇ ਤੋਂ ਆਪਣਾ ਧਿਆਨ ਹਟਾਓ ਅਤੇ ਬੜੇ ਹੀ ਪਿਆਰ ਨਾਲ ਆਪਣੀਆਂ ਅੱਖਾਂ ਨੂੰ ਬੰਦ ਕਰੋ। ਆਸ-ਪਾਸ ਆਉਂਦੀਆਂ ਹੋਈਆਂ ਆਵਾਜ਼ਾਂ ਨੂੰ ਸੁਣੋ, ਟ੍ਰੈਫਿਕ ਦੀ ਆਉਂਦੀ ਹੋਈ ਆਵਾਜ਼, ਕਿਸੇ ਦੇ ਬੋਲਣ ਦੀ ਆਵਾਜ਼, ਕਿਸੇ ਭਾਂਡੇ ਖੜਕਣ ਦੀ ਆਵਾਜ਼, ਯਾਨੀ ਜੋ ਵੀ ਆਵਾਜ਼ ਆ ਰਹੀ ਹੈ ਉਸ ਆਵਾਜ਼ ਨੂੰ ਸੁਣੋ ਜੀ ਅਤੇ ਸਵੀਕਾਰ ਕਰ ਲਓ। ਅੱਖਾਂ ਬੰਦ ਹੀ ਰੱਖੋ, ਇੱਕ ਡੂੰਘਾ ਸਾਹ ਲਓ ਅਤੇ ਹੌਲੀ ਹੌਲੀ ਸਾਹ ਛੱਡੋ। ਇੱਕ ਹੋਰ ਡੂੰਘਾ ਸਾਹ ਲਓ, ਹੌਲੀ ਹੌਲੀ ਸਾਹ ਬਾਹਰ। ਆਪਣਾ ਧਿਆਨ ਆਪਣੇ ਦੋਵੇਂ ਪੈਰਾਂ ਵੱਲ ਲੈ ਕੇ ਜਾਓ, ਅੱਖਾਂ ਬੰਦ ਹੀ ਨੇ। ਇੰਝ ਮਹਿਸੂਸ ਕਰੋ ਕਿ ਮੇਰੇ ਦੋਵੇਂ ਪੈਰ ਬਿਲਕੁਲ ਰਿਲੈਕਸ ਹਨ। ਦੋਵੇਂ ਪੈਰ ਢਿੱਲੇ ਛੱਡ ਦਿਓ। ਹੌਲੀ ਹੌਲੀ ਧਿਆਨ ਆਪਣੀਆਂ ਦੋਵੇਂ ਲੈਗਸ ਵੱਲ ਲੈ ਕੇ ਜਾਓ, ਤੁਹਾਡੀਆਂ ਦੋਵੇਂ ਲੱਤਾਂ ਵੀ ਰਿਲੈਕਸ ਹਨ, ਅਜਿਹਾ ਮਹਿਸੂਸ ਕਰੋ। ਜੀ ਹੁਣ ਆਪਣਾ ਧਿਆਨ ਦੋਵੇਂ ਗੋਡਿਆਂ ਵੱਲ ਲੈ ਜਾਓ, ਗੋਡੇ ਵੀ ਢਿੱਲੇ, ਐਵੇਂ ਹੀ ਲੱਤਾਂ ਦਾ ਉੱਪਰਲਾ ਹਿੱਸਾ, ਥਾਈਸ, ਉਹ ਵੀ ਰਿਲੈਕਸ ਨੇ। ਤੁਹਾਡਾ ਪੇਟ ਰਿਲੈਕਸ ਹੁੰਦਾ ਜਾ ਰਿਹਾ ਹੈ। ਆਪਣੇ ਸੀਨੇ ਵੱਲ ਧਿਆਨ ਲੈ ਕੇ ਜਾਓ, ਤੁਹਾਡੀ ਚੈਸਟ ਵੀ ਹੌਲੀ ਹੌਲੀ ਰਿਲੈਕਸ ਹੋ ਗਈ ਹੈ। ਇੰਝ ਮਹਿਸੂਸ, ਧਿਆਨ ਆਪਣੇ ਦੋਵੇਂ ਹੱਥਾਂ ਵੱਲ ਲਿ ਜਾਓ, ਇੰਝ ਮਹਿਸੂਸ ਕਰੋ ਕਿ ਮੇਰੇ ਦੋਵੇਂ ਹੱਥ ਬਿਲਕੁਲ ਰਿਲੈਕਸ ਰਿਲੈਕਸ ਹੁੰਦੇ ਜਾ ਰਹੇ ਨੇ, ਰਿਲੈਕਸ ਹੁੰਦੇ ਜਾ ਰਹੇ। ਦੋਵੇਂ ਬਾਹਾਂ ਵੀ ਢਿੱਲੀਆਂ ਛੱਡ ਦਿਓ। ਹੌਲੀ ਹੌਲੀ ਆਪਣਾ ਧਿਆਨ ਦੋਵੇਂ ਮੋਢਿਆਂ ਵੱਲ ਲੈ ਕੇ ਜਾਓ ਔਰ ਮਹਿਸੂਸ ਕਰੋ ਕਿ ਮੇਰੇ ਮੋਢੇ ਬਿਲਕੁਲ ਰਿਲੈਕਸ ਹੋ ਗਏ ਨੇ, ਬਿਲਕੁਲ ਢਿੱਲੇ ਪੈ ਗਏ ਨੇ। ਗਰਦਨ ਤੇ ਧਿਆਨ ਲਿਜਾਓ,
ਗਰਦਨ ਦੇ ਪਿਛਲੇ ਹਿੱਸੇ ਬਹੁਤ ਸਟ੍ਰੈਸ ਹੁੰਦਾ ਹੈ, ਗਰਦਨ ਦੀਆਂ ਪਿਛਲੀਆਂ ਮਾਸਪੇਸ਼ੀਆਂ ਨੂੰ ਰਿਲੈਕਸ ਛੱਡੋ, ਰਿਲੈਕਸ ਕਰ ਦਿਓ ਪੂਰੀ ਗਰਦਨ ਨੂੰ, ਆਰਾਮ ਮਹਿਸੂਸ ਕਰੋ, ਚਿਹਰੇ ਵੱਲ ਧਿਆਨ ਲੈ ਕੇ ਜਾਓ, ਮੱਥੇ ਦੀਆਂ ਮਾਸਪੇਸ਼ੀਆਂ ਢਿੱਲੀਆਂ ਛੱਡੋ, ਦੋਵੇਂ ਅੱਖਾਂ ਢਿੱਲੀਆਂ, ਭਰਵੱਟੇ ਢਿੱਲੇ, ਕੰਨ ਢਿੱਲੇ, ਦੋਵੇਂ ਗੱਲਾਂ ਵੀ ਢਿੱਲੀਆਂ, ਨੱਕ, ਹੋਂਠ ਅਤੇ ਠੋਡੀ ਨੂੰ ਵੀ ਢਿੱਲਾ ਛੱਡ ਦਿਓ। ਚਿਹਰੇ ਤੇ ਹਲਕੀ ਜਿਹੀ ਸਮਾਈਲ ਹੋਵੇ। ਆਪਣਾ ਧਿਆਨ ਆਪਣੇ ਸਿਰ ਵੱਲ ਲੈ ਕੇ ਜਾਓ, ਸਿਰ ਵੀ ਢਿੱਲਾ ਪੈ ਚੁੱਕਾ ਹੈ। ਕੋਈ ਵਿਚਾਰ ਆਉਂਦਾ ਹੈ ਉਹਨੂੰ ਗਲੇ ਨਾਲ ਲਗਾਓ। ਚੰਗਾ ਵਿਚਾਰ, ਮਾੜਾ ਵਿਚਾਰ ਆਏਗਾ ਚਲਾ ਜਾਏਗਾ, ਜਿਵੇਂ ਅਸਮਾਨੀ ਬੱਦਲ ਮਨ ਵਿੱਚ ਵਿਚਾਰ ਆਉਂਦੇ ਜਾਂਦੇ ਰਹੇ ਨੇ, ਕੋਈ ਪਰਵਾਹ ਨਹੀਂ, ਰਿਲੈਕਸ ਰਹੋ। ਡੂੰਘਾ ਸਾਹ ਲਓ, ਹੌਲੀ ਹੌਲੀ ਬਾਹਰ ਕੱਢੋ, ਇੱਕ ਹੋਰ ਡੂੰਘਾ ਸਾਹ ਲਓ, ਬਾਹਰ ਛੱਡੋ। ਇਹ ਸਰੀਰ ਸਾਨੂੰ ਪਰਮਾਤਮਾ ਅਤੇ ਕੁਦਰਤ ਵੱਲੋਂ ਮਿਲਿਆ ਹੋਇਆ ਬਹੁਤ ਸ਼ਾਨਦਾਰ ਤੋਹਫਾ ਹੈ, ਇਸ ਲਈ ਉਸ ਅਕਾਲ ਪੁਰਖ ਵਾਹਿਗੁਰੂ ਪਰਮਾਤਮਾ ਦਾ ਸ਼ੁਕਰਾਨਾ ਕਰੋ। ਮਾਪਿਆਂ ਤੋਂ ਸਾਨੂੰ ਇਹ ਸਰੀਰ ਮਿਲਿਆ, ਉਹਨਾਂ ਦਾ ਸ਼ੁਕਰਾਨਾ, ਪਰਿਵਾਰ ਦਾ ਸ਼ੁਕਰਾਨਾ, ਸੰਗੀ ਸਾਥੀਆਂ ਦਾ ਸ਼ੁਕਰਾਨਾ। ਪਾਣੀ ਸਾਡੀ ਪਿਆਸ ਬੁਝਾਉਂਦਾ ਹੈ, ਉਹਦਾ ਸ਼ੁਕਰਾਨਾ। ਅਗਨ ਸਾਡਾ ਭੋਜਨ ਪਚਾਉਂਦੀ ਹੈ, ਉਹਦਾ ਸ਼ੁਕਰਾਨਾ ਕਰੋ। ਹਵਾ ਦਾ ਸ਼ੁਕਰਾਨਾ ਕਰਦੇ ਹਾਂ ਕਿ ਸਾਡੇ ਸਾਹ ਚੱਲਦੇ ਨੇ। ਮਿੱਟੀ ਦਾ ਸ਼ੁਕਰਾਨਾ ਕਰਦੇ ਹਾਂ ਕਿ ਭੋਜਨ ਮਿਲਦਾ ਹੈ। ਆਕਾਸ਼ ਦਾ ਸ਼ੁਕਰਾਨਾ ਜਿਸਨੇ ਸਾਨੂੰ ਸਾਂਭ ਰੱਖਿਆ। ਸਭ ਨੂੰ ਮਾਫ ਕਰਦੇ ਹਾਂ, ਸਭ ਤੋਂ ਮਾਫੀ ਮੰਗਦੇ ਹਾਂ। ਹੌਲੀ ਹੌਲੀ ਆਪਣੇ ਸਰੀਰ ਵੱਲ ਦੁਬਾਰਾ ਧਿਆਨ ਲੈ ਕੇ ਆਓ। ਆਪਣੇ ਸਰੀਰ ਨੂੰ ਢਿੱਲਾ ਛੱਡੋ, ਚੁਗਿਰਦੇ ਵੱਲ ਧਿਆਨ ਵਾਪਸ ਲੈ ਕੇ ਆਓ। ਜਿਸ ਕਮਰੇ 'ਚ ਬੈਠੇ ਹੋ, ਸੁਚੇਤ ਹੋ ਜਾਓ। ਹੌਲੀ ਹੌਲੀ ਆਪਣੀਆਂ ਅੱਖਾਂ ਖੋਲ ਸਕਦੇ ਹੋ। ਇਸ ਤੋਂ ਇਲਾਵਾ ਵੀ ਕੁਛ ਤੁਸੀਂ ਦੱਸਣਾ ਚਾਹੋਗੇ ਨਾਇਕ ਜੀ? ਦੇਖੋ, ਮੈਂ ਸਿਰਫ ਇਹ ਕਹਿਣਾ ਚਾਹਾਂਗਾ ਕਿ ਜੇਕਰ ਸਾਡੇ ਕੋਲ ਧਿਆਨ ਕਰਨ ਲਈ ਸਮਾਂ ਨਹੀਂ ਹੈ, 5 ਮਿੰਟ ਵੀ ਨਹੀਂ ਹੈ, ਤਾਂ ਵੀ ਕੋਈ ਗੱਲ ਨਹੀਂ। ਅਸੀਂ ਜਿਹੜਾ ਵੀ ਕੰਮ ਕਰਦੇ ਹਾਂ,
ਉਸਨੂੰ ਅਸੀਂ ਤਨਦੇਹੀ ਨਾਲ ਕਰੀਏ ਉਹ ਧਿਆਨ ਬਣ ਜਾਂਦਾ। ਸਪੋਜ਼ ਇੱਕ ਪੇਂਟਰ ਹੈ, ਉਹ ਪੇਂਟਿੰਗ ਕਰਦਾ ਹੈ, ਜੇਕਰ ਉਹਨੂੰ ਪੇਂਟਿੰਗ ਪਸੰਦ ਹੈ ਤਾਂ ਸਾਰੀ ਦੁਨੀਆ ਜੀ ਭੁੱਲ ਜਾਂਦਾ ਹੈ, ਸਮਾਂ ਉਹਦੇ ਲਈ ਦੇਖੋ ਧਿਆਨ ਹੈ ਕੀ, ਧਿਆਨ ਦਾ ਜੀ ਮਤਲਬ ਹੈ ਕਿ ਸਮਾਂ ਸਾਡੇ ਲਈ ਖੜ ਜਾਵੇ, ਅਸੀਂ ਟਾਈਮਲੈਸਨੈਸ ਦੇ ਜ਼ੋਨ 'ਚ ਆ ਜਾਂਦੇ ਹਾਂ, ਜਿੱਥੇ ਜੀ ਸਮਾਂ ਅਤੇ ਸਥਾਨ ਸਾਡੇ ਮਨ ਦੇ ਵਿੱਚ ਅਸਰ ਨਹੀਂ ਕਰਦੇ। ਸੋ ਜਦੋਂ ਤੁਸੀਂ ਇੱਕ ਪੇਂਟਰ ਹੋ, ਪੇਂਟਿੰਗ ਕਰਨਾ ਤੁਹਾਨੂੰ ਪਸੰਦ ਹੈ, ਤੁਹਾਡੇ ਲਈ ਧਿਆਨ ਹੈ, ਤੁਸੀਂ ਕਵਿਤਾ ਹੋ, ਮੈਂ ਕਵਿਤਾ ਲਿਖਦਾ, ਮੈਂ ਆਪਣੇ ਨਿੱਜੀ ਤਜਰਬੇ ਨਾਲ ਦੱਸਦਾ, ਜਦ ਤੱਕ ਮੈਂ ਆਪਣੀ ਕਵਿਤਾ ਨੂੰ ਪੂਰੀ ਕਰ ਨਾ ਲਵਾਂ, ਜਦ ਉਹ ਕਵਿਤਾ ਮੈਨੂੰ ਉਤਰਦੀ ਹੈ ਕੁਦਰਤ ਵੱਲੋਂ, ਤਾਂ ਉਹ ਮੇਰੇ ਲਈ ਟਾਈਮਲੈਸਨੈਸ ਦੇ ਮੋਮੈਂਟਸ ਹੁੰਦੇ ਨੇ। ਤੁਸੀਂ ਜੀ ਦੇਖੋ ਖੁਦ ਇੱਕ ਅੱਛੇ ਲਿਖਾਰੀ ਹੋ ਤੇ ਪ੍ਰੋਗਰਾਮ ਦਿੰਦੇ ਹੋ, ਆਰਟਿਸਟ ਵੀ ਹੋ ਤੇ ਤੁਹਾਡਾ ਇਹ ਮਨਪਸੰਦ ਕੰਮ ਵੀ ਹੈ, ਮੈਂ ਤੁਹਾਡੇ ਵੀਡੀਓਜ਼ ਵੀ ਵੇਖੇ ਨੇ ਤੇ ਤੁਸੀਂ ਗੱਲਬਾਤ ਕਰਦੇ ਹੋ, ਤਾਂ ਤੁਸੀਂ ਉਹਦੇ ਵਿੱਚ ਪੂਰੀ ਤਰ੍ਹਾਂ ਇਨਵੋਲਵ ਹੁੰਦੇ ਹੋ, ਇਹੀ ਕਾਰਨ ਹੈ ਕਿ ਉਹ ਦਿਲਚਸਪੀ ਵਧਾਉਂਦੇ ਹਨ। ਕਹਿਣ ਦਾ ਭਾਵ ਹੈ ਜਿਹੜੇ ਕੰਮ ਨੂੰ ਤੁਸੀਂ ਕਰਦੇ ਹੋ, ਜਾਂ ਤਾਂ ਉਸ ਨੂੰ ਆਪਣੇ ਦਿਲ ਨਾਲ ਕਰੋ, ਉਹ ਧਿਆਨ ਬਣ ਜਾਏਗਾ, ਜਾਂ ਕੰਮ ਹੀ ਅਜਿਹਾ ਚੁਣ ਲਓ, ਅਜਿਹਾ ਕੰਮ ਚੁਣ ਲਓ ਕਿ ਜਿਸ ਨੂੰ ਤੁਸੀਂ ਪਸੰਦ ਕਰਦੇ ਹੋ, ਤੇ ਉਹ ਵੀ ਤੁਹਾਡੇ ਲਈ ਧਿਆਨ ਬਣ ਜਾਏਗਾ, ਤੁਹਾਨੂੰ ਫਿਰ ਵੱਖਰੇ ਤੌਰ ਤੇ ਧਿਆਨ ਕਰਨ ਦੀ ਸ਼ਾਇਦ ਜ਼ਰੂਰਤ ਨਹੀਂ ਹੋਵੇਗੀ। ਇਹ ਧਿਆਨ ਅੱਜ ਕੱਲ੍ਹ ਕਿਉਂ ਪਾਪੂਲਰ ਹੋ ਰਿਹਾ ਹੈ, ਇਸ ਕਰਕੇ ਕਿਉਂਕਿ ਅੱਜ ਕੱਲ੍ਹ ਦੀ ਜ਼ਿੰਦਗੀ ਬਿਜ਼ੀ ਹੋ ਗਈ। ਜੀ ਸੋ ਦਰਸ਼ਕੋ, ਤੁਸੀਂ ਜ਼ਿੰਦਗੀ ਦੇ ਵਿੱਚ ਸ਼ੁਰੂ ਤੋਂ ਲੈ ਕੇ ਤੁਹਾਡੇ ਮਾਪੇ ਵੀ ਤੁਹਾਨੂੰ ਇਹੀ ਕਹਿੰਦੇ ਹੈ ਕਿ ਤੁਸੀਂ ਧਿਆਨ ਨਾਲ ਕੰਮ ਕਰੋ। ਇਹ ਧਿਆਨ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਹੱਤਵਪੂਰਨ ਹੈ। ਅੱਜ ਜਿਹੜੀ ਤਣਾਅ ਭਰੀ ਜ਼ਿੰਦਗੀ ਹੈ, ਜਿਹੜੀ ਸਾਡੀ ਜੀਵਨ ਸ਼ੈਲੀ ਹੈ, ਉਸ ਦੇ ਵਿੱਚ ਸਾਨੂੰ ਬਹੁਤ ਜ਼ਿਆਦਾ ਤਣਾਅ ਮਹਿਸੂਸ ਹੁੰਦਾ ਹੈ। ਇਸ ਤਣਾਅ ਦੇ ਕਾਰਨ ਸਾਡੇ ਜਿਹੜਾ ਜੀਵਨ ਹੈ ਜਾਂ ਸਾਡਾ ਸਰੀਰ ਹੈ, ਉਸ ਨੂੰ ਵੀ ਕਈ ਤਰ੍ਹਾਂ ਦੀਆਂ ਬਿਮਾਰੀਆਂ ਲੱਗ ਜਾਂਦੀਆਂ ਨੇ। ਇਸ ਗੱਲ ਕਰਕੇ ਜੇ ਅਸੀਂ 5 ਮਿੰਟ ਦੇ ਲਈ, ਜਿਵੇਂ ਸੁਰੇਸ਼ ਨਾਗ ਜੀ ਨੇ ਦੱਸਿਆ ਹੈ ਕਿ ਅਸੀਂ ਮਤਲਬ ਧਿਆਨ ਨੂੰ ਲਗਾਈਏ, ਤਾਂ ਸਾਡੇ ਅਸੀਂ ਸਟ੍ਰੈਸ ਫ੍ਰੀ ਹੋ ਸਕਦੇ ਹਾਂ ਤੇ ਆਉਣ ਵਾਲੀ ਜ਼ਿੰਦਗੀ ਅਸੀਂ ਵਧੀਆ ਢੰਗ ਦੇ ਨਾਲ ਬਤੀਤ ਕਰ ਸਕਦੇ ਹਾਂ। ਦਰਸ਼ਕੋ, ਜੋ ਅੱਜ ਉਹਨਾਂ ਨੇ ਪ੍ਰੈਕਟੀਕਲ ਤੌਰ ਤੇ ਤੁਹਾਨੂੰ ਦਰਸਾਇਆ, ਉਹ ਤੁਸੀਂ ਇਸ ਵੀਡੀਓ ਨੂੰ ਦੇਖ ਕੇ ਵਾਰੀ ਵਾਰੀ ਕਰਕੇ ਦੇਖਿਓ, ਤਾਂ ਹੋ ਸਕਦਾ ਹੈ ਕਿ ਤੁਹਾਨੂੰ ਇਸ ਦਾ ਵੱਡਾ ਲਾਭ ਹੋਵੇ। ਹੋ ਸਕਦਾ ਨਹੀਂ ਕਿ ਇਹ ਲਾਭ ਮਿਲੇਗਾ। ਤੇ ਅਸੀਂ ਇਹ ਸਿਲਸਿਲਾ ਜਾਰੀ ਰੱਖਾਂਗੇ। ਅਗਲੇ ਹਫਤੇ ਫੇਰ ਅਸੀਂ ਸ਼ੁੱਕਰਵਾਰ ਤੇ ਸ਼ਨੀਵਾਰ ਇਸੇ ਤਰੀਕੇ ਦੀਆਂ ਵੀਡੀਓ ਦਵਾਂਗੇ, ਜਿਹਦੇ ਵਿੱਚ ਤੁਸੀਂ ਜੀਵਨ ਦੇ ਵਿੱਚ ਜਿਹੜਾ ਤਣਾਅ ਮੁਕਤ ਜਾਂ ਹੋਰ ਵੀ ਕਈ ਪਹਿਲੂ ਨੇ, ਉਹਨਾਂ ਬਾਰੇ ਅਸੀਂ ਗੱਲਬਾਤ ਕਰਿਆ ਕਰਾਂਗੇ। ਤੇ ਉਦੋਂ ਤੱਕ ਮੈਨੂੰ ਦਿਓ ਆਗਿਆ, ਸਤਿ ਸ੍ਰੀ ਅਕਾਲ।